ਖਤਰਾ ਵੱਧ ਗਿਆ। ਦਰਿਆ ਚਨਾਬ ਦੇ ਆਸ-ਪਾਸ ਦੇ ਰਹਿਣ ਵਾਲਿਓ ਅੱਲਾ ਹੀ ਵਾਰਿਸ ਹੈ। ਅੱਜ 3 ਸਤੰਬਰ ਸਵੇਰ 8 ਦਾ ਟਾਈਮ ਹੈ। ਇੰਡੀਆ ਵਾਲੇ ਸਲਾਲ ਡੈਮ ਦੇ ਗੇਟ ਖੋਲ ਛੱਡੇ ਤੇ ਹੈਡ ਮਰਾਲਾ ਤੇ ਪਾਣੀ ਦੀ ਮਿਕਦਾਰ ਮੁਸਲਸਲ ਵੱਧਦੀ ਪਈ। ਇਸ ਟਾਈਮ ਪਾਣੀ 4 ਲੱਖ ਕਿਊਸੈਕ ਤੱਕ ਪਹੁੰਚ ਗਿਆ ਹੈ। ਅੱਲਾ ਨਾ ਕਰੇ ਇਹ ਹੀ ਪਾਣੀ ਅਗਰ 8 ਲੱਖ ਕਿਊਸੈਕ ਤੇ ਜਾਂਦਾ ਤੇ ਇਹ ਬੜਾ ਨੁਕਸਾਨ ਕਰਸੀ। ਇਹ ਪਾਣੀ ਹੈਡ ਖਾਨਕੀ ਤੇ ਅੱਜ ਕਾਦਰਾਬਾਦ ਤੇ ਦਾਖਲ ਹੋ ਸੀ ਤੇ ਕੱਲ ਦੇ ਟਾਈਮ ਤੇ ਚਨਿਓਟ ਪਹੁੰਚੋ ਸੀ। ਜਿਵੇਂ ਪਾਣੀ ਦੀ ਮਿਕਦਾਰ ਵਧਸੀ ਇੰਜ ਮੈਂ ਨਾਲ ਤੁਹਾਨੂੰ ਅਪਡੇਟ ਕਰਦਾ ਰਹਾ। ਜਲਦੀ ਮੇਰੇ ਅਕਾਊਂਟ ਨੂੰ ਫੋਲੋ ਕਰ ਲਓ ਮਜ਼ੀਦ ਅਪਡੇਟ ਵਾਸਤੇ।